ਮਾਈ ਸੈਲਫ ਮਧੂ। ਮੈਂ ਆਪਣਾ ਐਕਸਪੀਰੀਅੰਸ ਐਕਚੁਅਲੀ ਸ਼ੇਅਰ ਕਰਨਾ ਚਾਹੁੰਦੀ। ਕੁਛ ਦੇਰ ਪਹਿਲਾਂ ਮੈਨੂੰ ਸਡਨਲੀ ਹਿਪ ਜੁਆਇੰਟ ਦੇ ਵਿੱਚ ਪ੍ਰੋਬਲਮ ਹੋਈ, ਜਿਹਦੇ ਨਾਲ ਕਿ ਮੈਂ ਇੱਕ ਸਟੈਪ ਵੀ ਨਹੀਂ ਚੱਲ ਪਾ ਰਹੀ ਸੀ। ਜਦੋਂ ਮੈਂ ਦਿਖਾਇਆ ਤਾਂ ਮੈਨੂੰ ਇਹ ਦੱਸਿਆ ਗਿਆ ਕਿ ਹਿਪ ਜੁਆਇੰਟ ਡੈਮੇਜ ਹੋ ਗਿਆ, ਜਿਹਦੇ ਕਰਕੇ ਇਹ ਰਿਪਲੇਸ ਹੀ ਕਰਨਾ ਪਏਗਾ ਜਾਂ ਸਰਜਰੀ, ਜਿਹਦੇ ਨਾਲ ਮੈਂ ਬਹੁਤ ਜ਼ਿਆਦਾ ਘਬਰਾ ਗਈ। ਅਤੇ ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਈਵਾ ਹੌਸਪੀਟਲ ਜਾਓ। ਮੈਂ ਗਈ, ਡਾਕਟਰ ਤਨਵੀਰ ਦੇ ਕੰਟੈਕਟ ਵਿੱਚ ਆਈ। ਵੈਰੀ ਨਾਈਸ। ਉਹਨਾਂ ਨੇ ਬਿਲਕੁਲ ਸਿੰਪਲ ਵੇ 'ਚ ਮੈਨੂੰ ਮੇਰੀਆਂ ਜੋ ਪ੍ਰੋਬਲਮ ਸੀ, ਜੋ ਮੈਨੂੰ ਡਾਊਟ ਸੀ ਸਰਜਰੀ ਨੂੰ ਲੈ ਕੇ, ਮੈਨੂੰ ਐਕਸਪਲੇਨ ਕੀਤਾ ਕਿ ਕੁਛ ਵੀ ਵਰੀ ਕਰਨ ਵਾਲੀ ਗੱਲ ਨਹੀਂ ਹੈ। ਆਫਟਰ 6 ਵੀਕਸ ਮੈਂ ਬਿਲਕੁਲ ਨੋਰਮਲ ਹੋ ਕੇ ਚੱਲਾਂਗੀ। ਔਰ ਸੇਮ ਮੈਨੂੰ ਰਿਜ਼ਲਟ ਉਹ ਮਿਲਿਆ। ਮੈਂ ਹਿਪ ਰਿਪਲੇਸਮੈਂਟ ਕਰਵਾਏ ਅਤੇ ਉਹਦੇ ਨਾਲ ਕੀ ਹੋਇਆ ਕਿ ਮੈਂ 6 ਵੀਕਸ ਦੇ ਬਾਅਦ ਹੁਣ ਇਸ ਵੇਲੇ ਬਿਲਕੁਲ ਪੇਨ ਫਰੀ ਹੈ ਔਰ ਮੈਂ ਬੜੇ ਅੱਛੇ ਨਾਲ ਚੱਲ ਰਹੀ ਹਾਂ। ਔਰ ਮੈਂ ਹੁਣ ਨੈਕਸਟ ਵੀਕ ਆਪਣੀ ਜੌਬ ਜੁਆਇਨ ਕਰ ਰਹੀ ਹਾਂ। ਮੇਰਾ ਐਕਸਪੀਰੀਅੰਸ ਇੰਨਾ ਅੱਛਾ ਰਿਹਾ ਕਿ ਡਾਕਟਰ ਤਨਵੀਰ ਨਾ ਸਿਰਫ ਫਰੈਂਡਲੀ ਹੈ, ਬਲਕਿ ਜੀਨੀਅਸ, ਡੈਡੀਕੇਟਡ ਆਪਣੇ ਪ੍ਰੋਫੈਸ਼ਨ ਲਈ ਹੈ। ਪੇਸ਼ੈਂਟ ਨੂੰ ਇੰਨਾ ਲਵਿੰਗਲੀ ਇੰਨੀ ਕੇਅਰ ਕਰਦੇ ਔਰ ਉਹਨਾਂ ਦਾ ਸਟਾਫ ਵੀ ਬਹੁਤ ਜ਼ਿਆਦਾ, ਉਹਨਾਂ ਦੀ ਟੀਮ ਸਾਰੀ ਬਹੁਤ ਅੱਛੀ, ਕਾਬਿਲੇ ਤਾਰੀਫ ਹੈ। ਮੈਂ ਦਿਲੋਂ ਮਤਲਬ ਡਾਕਟਰ ਤਨਵੀਰ ਦੀ ਬਹੁਤ ਹੀ ਜ਼ਿਆਦਾ ਥੈਂਕਫੁਲ ਹੈ। ਇਸ ਲਈ ਮੈਂ ਤਾਂ ਹਾਈਲੀ ਰਿਕਮੈਂਡ ਕਰੂੰਗੀ, ਅਗਰ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਅਤੇ ਉਹ ਵਿਦਆਊਟ ਐਨੀ ਹੈਜ਼ੀਟੇਸ਼ਨ ਡਾਕਟਰ ਤਨਵੀਰ ਦੇ ਕੰਟੈਕਟ ਵਿੱਚ ਆਏ ਤਾਂ ਕਿ ਉਹ ਆਪਣੀ ਪ੍ਰੋਬਲਮ ਤੋਂ ਛੁਟਕਾਰਾ ਪਾਏ।